विरोधियों ने कभी लोक हित दी लोक हित लई सोचिया नहीं, इस करके उठ के चले गया। सदन च कोई मसला आंदा ये उठ के बाइक बाइक कट, क्योंकि इन्हें सरकार ने काम किए नहीं कभी। चार्जेस कटाए गए हैं और किसानों के उत्ते कोई चार्जेस नहीं है जी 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 जी। एग्रीकल्चर के उत्ते कोई किसी किस्म का कोई चार्जेस नहीं रखा गया जी। जिहड़ा मैं कहता मुख्यमंत्री जिहड़ा उपराला है ये पंजाब के हित लई पंजाब के लोगों के हित लई किया गया। विरोधी तो फिर भी जिहड़े ने वह बिल्कुल भी सैटिस्फाइड नहीं है, वह कहते जी मतलब कि दो दिन का सैशन किया छोटा किया सिर्फ काम मुकाने की गल की हैगी कोई काम की गल नहीं की। एडे इंपोर्टेंट बिल जो पंजाब का खजाना भरूगे लोग खिच लगूंगे तीर्थ यात्रियों के लगूंगे 600 यूनिट के लगूंगे शहीदों के परिवारों को पैसा देने वेले लगूंगे हैं एक एक पाई पंजाब के खजाने जाऊगी ये उन्होंने कोई इंपोर्टेंस नहीं दे रहे। सत श्री अकाल जी, तुसी देख रहे हो D5 चैनल पंजाबी। अज विधानसभा का दूसरे दिन का सैशन सीगा ते बहुत इंपोर्टेंट बिल जड़े ने वह पास किए गए ने, पर विरोधियों ने वॉकआउट किया उन्हां दी अपनी नाराजगियां ने। साडे नाल ब्रह्म शंकर जी जिंपा जी ने जिहड़े कि मंत्री ने उन्हां नाल गलबात करदे हां। सर तुहाडे डिपार्टमेंट दे तीन बहुत ही ज़्यादा इंपोर्टेंट बिल जड़े ने अज पास किए गए ने, लोगों के वैलफेयर की गल तुसी कहंदे हो कि उहदे नाल हैगी है पर विरोधियों नूं तां रास नहीं आ रहे हो तो उठ के तुर पए। विरोधियों ने कभी लोक हित दी लोक हित लई सोचिया नहीं, इस करके उठ के चले गया। मैं LOB साहब नूं कहना चाहना जो तो लोक हित की गल हो सुनना चाहिए तो विचार करना चाहिए। एक बिना किसी गल तो मुझे सदन छोटा है सैशन छोटा है इतने उठ के चल जाना और जो तो बिल पेश हो रहे हैं उन्होंने शोरगोल करना ये किसे का डेमोक्रेटिक वे है। मैं इन्हूं कहना चाहना बहुत इंपोर्टेंट बिल्स पंजाब के खजाने लिए इंपोर्टेंट सी पंजाब की जनता लिए इंपोर्टेंट। सर बार बार कहते जी खजाना तो मतलब कि खाली है इन्होंने उन्होंने किसानों के नहीं कुछ दिते, बहुत सारे विरोधी जड़े ने करते रहे पर जबकि मुख्यमंत्री साहब तो कहते रहे कि खजाने की साढ़े कोई कमी नहीं हैगी असी खजाना भरेंगे और जेडे असी जो कर्जे की गल करते हो बार बार कर्जा लिया कर्जा तो असी लिया सिर्फ तुहाडे पुराने कर्जे उतारन लई। अज जिहड़ा पंजाब दे खजाने नूं जिहड़ी लीकेज सी जिहड़ा पैसा खजाने जाना चाहिए पंजाब दे लोक हित लगना चाहिए उन्होंने किदा खजाने च द्वारा लग जाना तीनों बिल उहदे करके सी। किहड़े किहड़े बिल सी जिहड़ा सानूं तफसील नाल दस्सो। इच इंडियन स्टंप एक्ट बिल सी बिल्कुल प्रॉपर्टी ऑफ रजिस्ट्रेशन बिल से इक्विटेबल मॉर्गेज बिल हाँ जी ये तीनों जो बिल से इनका अपना अपना बहुत महत्व है। इक्विटेबल मार्केट के जो भी जो बैंक तो कोई लोन लेने हैं पूरे पंजाब से बिल देखो कानून थे इन्होंने कभी लागू करने नहीं इंप्लीमेंट इन्होंने कभी कोशिश नहीं की उन्होंने कानूनों ठीक करने की कोशिश भी नहीं की जितने सरकार ने इन्हू ठीक किया मानयोग मुख्यमंत्री जी लीडरशिप के उत्थे उन्होंने खजाने बहुत लाभ होने जा रहा लोगों भी तो लाभ होएगा जो अभी कोई रजिस्ट्रेशन पहला तो जो पंजाब से लागू ना हो तुम्हें कितने लोन लेना अगर उत्थे नहीं लागू स्कीम नहीं लागू है बैंक ने तुम्हें कर्जा देने वेले बहुत बारी औखा करना और उन्हें तुम्हें उत्ते 4% तक भी कई बार चार्जेस कर लेंगे अगला लोन लेने वाला कई बार इतने हम अभी 0.25 सिर्फ कर दिता पहला 0.50 तक से जो चार्जेस असं जो लोन लैन वे चार्जेस लगते हैं जो सरकार हाँ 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 जो बैंक उत्ते पाते लेकिन खजाने से नहीं भेज और सब तो वड्डी गल कल बैंक के नाल कोई डिस्प्यूट हो जाता कोई डॉक्यूमेंट नहीं सी सरकार को भी रहेगा फिर लोन का एक रिकॉर्ड आएगा पूरा सो इन्हें बहुत ज्यादा फायदा लोगों को लोन लैन वे होएगा और चार्जेस कटाए गए हैं और किसानों के उत्ते कोई चार्जेस नहीं है जी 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 एग्रीकल्चर के उत्ते कोई किसी किस्म का कोई चार्जेस नहीं रखा गया सो ये एक बड़ा बड़ा फायदा। दूजा जिहड़ा असीं लैके आंदा पावर ऑफ अटॉर्नी के संबंध में सीगा इंडियन स्टंप एक्ट जिहड़ा है उहदे विच सिर्फ पावर ऑफ अटॉर्नी जिहड़ी है तुहाडे ब्लड रिलेशन च ठीक है दादे तो लैके पोते तक ठीक है लेकिन उस तो बाहर जो ब्लड जाती है तो वह एक सरकार के खजाने चूना लाने का कारण और डिस्प्यूट का कारण सी क्योंकि पावर अटॉर्नी देने वाला भी कई बार धोखा खा जाता है और लैन वाला भी धोखा खा जाता है और दोनों धड़ियां नूं नुकसान होने का खतरा रहता है उस तो लोगों को बचाया गया और खजाने भरिया जा रहा जाएगा ये और इदा ही जिहड़ा तुसीं कितों बैंक तो प्रॉपर्टी परचेज कर लेंगे किसी कोर्ट राही कोई ऑक्शन होंगे रजिस्ट्रेशन नहीं कराई जाती उन्होंने कंपलसरी नहीं जगह वो क्योंकि
ਹਮੇਸ਼ਾ ਰਜਿਸਟਰਡ ਡੀਡ ਹੀ ਮੰਨੀ ਜਾਂਦੀ ਹੈ ਬਿਲਕੁਲ ਔਰ ਉਹਨੂੰ ਉਹ ਤੱਕ ਕਦੀ ਗੌਰ ਨਹੀਂ ਕੀਤਾ ਇਹਨਾਂ ਨੇ ਔਰ ਉਹ ਵੀ ਝਗੜਿਆਂ ਦਾ ਕਾਰਨ ਸੀ ਲੋਕਾਂ ਦਾ ਧੋਖੇ ਦਾ ਕਾਰਨ ਸੀ ਕਰੋੜਾਂ ਰੁਪਇਆ ਤੁਸੀਂ ਖਰਚਿਆ ਤੁਸੀਂ ਫੇਸ ਸਕਿਓਰ ਨਹੀਂ ਪ੍ਰਾਪਰਟੀ ਤੁਸੀਂ ਫੈਕਟਰੀ ਕਿਸੇ ਬੈਂਕ ਤੋਂ ਲੈ ਲਈ ਪਰ ਰਜਿਸਟਰਡ ਕਦੇ ਹੋਈ ਨਹੀਂ ਕੱਲ ਨੂੰ ਜਦੋਂ ਮਰਜ਼ੀ ਕੋ ਦਾਅਵੇਦਾਰ ਉੱਠ ਖੜਾ ਹੋਵੇ ਦੇਖੋ ਇਹ ਬਹੁਤ ਵੱਡਾ ਇੱਕ ਅੱਜ ਜਿਹੜਾ ਮੈਂ ਕਹਿੰਦਾ ਮੁੱਖ ਮੰਤਰੀ ਜਿਹੜਾ ਉਪਰਾਲਾ ਹੈ ਇਹ ਪੰਜਾਬ ਦੇ ਹਿੱਤ ਲਈ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਕੀਤਾ ਗਿਆ ਸਰ ਵਿਰੋਧੀ ਤਾਂ ਫਿਰ ਵੀ ਜਿਹੜੇ ਨੇ ਉਹ ਬਿਲਕੁਲ ਵੀ ਸੈਟੀਸਫਾਈਡ ਨਹੀਂ ਹੈਗੇ ਉਹ ਕਹਿੰਦੇ ਜੀ ਮਤਲਬ ਕਿ ਦੋ ਦਿਨ ਦਾ ਸੈਸ਼ਨ ਕੀਤਾ ਛੋਟਾ ਕੀਤਾ ਸਿਰਫ ਕੰਮ ਮੁਕਾਉਣ ਦੀ ਗੱਲ ਕੀਤੀ ਹੈਗੀ ਕੋਈ ਕੰਮ ਦੀ ਗੱਲ ਨਹੀਂ ਕੀਤੀ ਦੇਖੋ ਬਿੱਲ ਐਡੇ ਇੰਪੋਰਟੈਂਟ ਬਿੱਲ ਜਿਹੜਾ ਪੰਜਾਬ ਦਾ ਖਜ਼ਾਨਾ ਭਰੂਗੇ ਲੋਕ ਹਿੱਤ ਲੱਗੂਗੇ ਤੀਰਥ ਯਾਤਰੀਆਂ ਦੇ ਲੱਗੂਗੇ 600 ਯੂਨਿਟ ਦੇ ਲੱਗੂਗੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਪੈਸਾ ਦੇਣ ਵੇਲੇ ਲੱਗੂਗੇ ਹੈਂ ਇੱਕ ਇੱਕ ਪਾਈ ਪੰਜਾਬ ਦੇ ਖਜ਼ਾਨੇ 'ਚ ਜਾਊਗੀ ਇਹ ਉਹਨਾਂ ਨੂੰ ਇੰਪੋਰਟੈਂਸ ਨਹੀਂ ਦੇ ਰਹੇ ਮੈਂ ਪੁੱਛਦਾ ਐਲ ਓ ਪੀ ਸਾਹਿਬ ਨੂੰ ਵੀ ਇਹ ਇਹ ਕਿੱਦਾਂ ਹੋ ਸਕਦਾ ਵੀ ਐਡੇ ਇੰਪੋਰਟੈਂਟ ਬਿੱਲਾਂ ਤੁਸੀਂ ਛੱਡ ਕੇ ਤੁਸੀਂ ਬਾਈਕਾਟ ਕਰਕੇ ਬਾਹਰ ਜਾਂਦੇ ਮੈਂ ਤਾਂ ਪਹਿਲੇ ਕਹਿੰਦਾ ਵੀ ਹਮੇਸ਼ਾ ਸਦਨ 'ਚ ਕੋਈ ਮਸਲਾ ਆਉਂਦਾ ਇਹ ਉੱਠ ਕੇ ਬਾਈਕਾਟ ਕਿਉਂਕਿ ਇਹਨਾਂ ਸਰਕਾਰਾਂ ਨੇ ਕੰਮ ਕੀਤੇ ਨਹੀਂ ਕਦੇ ਇਹਨਾਂ ਦਾ ਕਦੇ ਲੋਕਾਂ ਨਾਲ ਪਿਆਰ ਨਹੀਂ ਰਿਹਾ ਔਰ ਹੁਣ ਮੁੱਖ ਮੰਤਰੀ ਜੋ ਕੰਮ ਕਰ ਰਹੇ ਆ ਔਰ ਪੰਜਾਬ ਦੇ ਲੋਕਾਂ ਲਈ ਉਹ ਪੰਜਾਬ ਦੀ ਜਨਤਾ ਦੇਖ ਰਹੀ ਆ ਸਰ ਅੱਜ ਤੁਹਾਨੂੰ ਕਾਫੀ ਸਵਾਲਾਂ ਦੇ ਜਵਾਬ ਦੇਣੇ ਪਏ ਕਾਫੀ ਸਵਾਲ ਲਾਏ ਗਏ ਸੀ ਜਿਹੜੇ ਤੁਹਾਡੇ ਨਾਲ ਸੀਗੇ ਤੁਸੀਂ ਉੱਠ ਕੇ ਕਾਫੀ ਜਵਾਬ ਵੀ ਦਿੱਤੇ ਕਿਸ ਤਰੀਕੇ ਦਾ ਜਿਹੜੇ ਹੈਗੇ ਨੇ ਉਹ ਜਿਹੜੇ ਕੰਮ ਕਰਦੇ ਮਤਲਬ ਕਾਫੀ ਤੁਹਾਡੇ ਅੱਜ ਤੁਸੀਂ ਫੋਕਸ 'ਚ ਸੀਗੇ ਨਹੀਂ ਦੇਖੋ ਕੁਐਸਚਨ ਤਾਂ ਦੇਖੋ ਸਦਨ 'ਚ ਕੁਐਸਚਨ ਹੋਣਾ ਚਾਹੀਦਾ ਔਰ ਉਹਦਾ ਜਵਾਬ ਵੀ ਹੋਣਾ ਚਾਹੀਦਾ ਔਰ ਉਹਦੇ ਸੰਬੰਧ ਵਿੱਚ ਜਿਹੜੇ ਜਵਾਬ ਸੀਗੇ ਅਸੀਂ ਜਵਾਬ ਸਾਡੇ ਕੋਲ ਤਿਆਰ ਸੀ ਡਿਪਾਰਟਮੈਂਟਲ ਜਵਾਬ ਸੀ ਔਰ ਉਹਨਾਂ ਨੂੰ ਕਿਹਾ ਵੀ ਅਗਰ ਤੁਹਾਨੂੰ ਇਹ ਜਵਾਬ ਤੋਂ ਸੈਟੀਸਫੈਕਸ਼ਨ ਤੁਸੀਂ ਤੁਹਾਡਾ ਦੁਆਰਾ ਸੰਪਰਕ ਕਰਕੇ ਅਸੀਂ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਇਹ ਤਾਂ ਕੰਮ ਕੀਤਾ ਜਾਊ ਸਭ ਤੋਂ ਇੰਪੋਰਟੈਂਟ ਚੀਜ਼ ਕਿਹੜੀ ਹੈਗੀ ਹੈ ਜਿਹੜੀ ਕਿ ਤੁਹਾਨੂੰ ਲੱਗਦਾ ਕਿ ਹੋ ਜਾਣੀ ਚਾਹੀਦੀ ਸੀ ਜਿਹੜੇ ਅੱਜ ਸਵਾਲ ਕੀਤੇ ਗਏ ਉਹ 'ਚੋਂ ਸਭ ਤੋਂ ਇੰਪੋਰਟੈਂਟ ਚੀਜ਼ ਤੁਹਾਨੂੰ ਕਿਹੜੀ ਲੱਗੀ ਕਿ ਜਿਹੜੀ ਵਾਕਈ ਪ੍ਰਾਇੋਰਟੀ ਤੇ ਕੀਤੀ ਜਾਣੀ ਚਾਹੀਦੀ ਹੈ ਨਹੀਂ ਜਿਹੜੇ ਦੇਖੋ ਪਹਿਲਾਂ ਤਾਂ ਮੈਂ ਸਿਰਫ ਸਦਨ ਨੂੰ ਇਹ ਗੱਲ ਕਹਾਂਗਾ ਜਿਹੜੇ ਬਹੁਤ ਇੰਪੋਰਟੈਂਟ ਬਿੱਲ ਸੀਗੇ ਸਦਨ ਨੇ ਪਾਸ ਕੀਤੇ ਮੈਂ ਧੰਨਵਾਦ ਕਰਦਾ ਸਾਰੇ ਸਦਨ ਦਾ ਔਰ ਈਵਨ ਦੈਨ ਕਿ ਕਿਸੇ ਅਗਰ ਆਪੋਜੀਸ਼ਨ ਦੇ ਕਾਂਗਰਸ ਦੇ ਐਮਐਲਏ ਸਹਿਬਾਨ ਨੇ ਵੀ ਉਹਦਾ ਸਮਰਥਨ ਕੀਤਾ ਸੰਦੀਪ ਜਾਖੜ ਜੀ ਨੇ ਸੰਦੀਪ ਉਹਨਾਂ ਨੇ ਉਹਦਾ ਸਮਰਥਨ ਕੀਤਾ ਤਿੰਨਾਂ ਬਿੱਲਾਂ ਦਾ ਬਹਿ ਕੇ ਸੋ ਇਹ ਪਰੰਪਰਾ ਹੋਣੀ ਚਾਹੀਦੀ ਹੈ ਉਹ ਇਹਨਾਂ ਉਹ ਵੀ ਤਾਂ ਇਹਨਾਂ ਦੇ ਮੈਂਬਰ ਹੈ ਉਹਨਾਂ ਨੇ ਕਿਉਂ ਸਮਰਥਨ ਕੀਤਾ ਇਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਜੀ ਜੀ ਬਹੁਤ ਬਹੁਤ ਧੰਨਵਾਦ ਅੱਛਾ ਜਿਹਨਾਂ ਬ੍ਰਹਮ ਸ਼ੰਕਰ ਜਿੰਪਾ ਮੰਤਰੀ ਹੈਗੇ ਨੇ ਉਹਨਾਂ ਨੇ ਕੈਬਨਿਟ ਮੰਤਰੀ ਨੇ ਉਹਨਾਂ ਨੇ ਤਿੰਨ ਬਿੱਲ ਜਿਹੜੇ ਨੇ ਬਹੁਤ ਅਹਿਮ ਤਿੰਨ ਬਿੱਲ ਜਿਹੜੇ ਨੇ ਪਾਸ ਕੀਤੇ ਗਏ ਨੇ ਇੰਡੀਅਨ ਸਟੈਂਪ ਡਿਊਟੀ ਮੋਰਟਗੇਜ ਤੇ ਰਜਿਸਟਰੀ ਨੂੰ ਲੈ ਕੇ ਜਿਹੜੇ ਬਿੱਲ ਪਾਸ ਕੀਤੇ ਗਏ ਨੇ ਉਹਨਾਂ ਨੇ ਕਿਹਾ ਕਿ ਇੰਪੋਰਟੈਂਟ ਬਿੱਲ ਸੀਗੇ ਪਰ ਜਦੋਂ ਇਹ ਬਿੱਲ ਪਾਸ ਹੋ ਰਹੇ ਸੀਗੇ ਵਿਧਾਨ ਸਭਾ ਦੇ ਵਿੱਚ ਉਸੇ ਟਾਈਮ ਤੇ ਕਾਂਗਰਸ ਨੇ ਹੋ ਹੱਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਕਾਂਗਰਸ ਦੇ ਮੈਂਬਰਸ ਨੇ ਵਾਕਆਊਟ ਕਰ ਦਿੱਤਾ ਇਹ ਸਾਰੀ ਜਦੋਂ ਤਸਵੀਰ ਜਾਂ ਤਸਵੀਰ ਬਣੀ ਤੇ ਤਾਂ ਫਿਰ ਸਰਕਾਰੀ ਪੱਖ ਜਿਹੜੇ ਕਿ ਮੰਤਰੀ ਨੇ ਕਿਹਾ ਕਿ ਸਾਡੇ ਨਾਲ ਗੱਲਬਾਤ ਦੇ ਵਿੱਚ ਕਿ ਇਹ ਸਾਰੇ ਦੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਦੀ ਕੀਤੀਆਂ ਹੀ ਨਹੀਂ ਦੂਸਰੀਆਂ ਸਰਕਾਰਾਂ ਨੇ ਕਦੀ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ ਇਸ ਕਰਕੇ ਜਦੋਂ ਹੁਣ ਅਸੀਂ ਲੋਕਾਂ ਦੇ ਹਿੱਤ ਵਿੱਚ ਹੈ ਔਰ ਖਜ਼ਾਨੇ ਨੂੰ ਭਰਨ ਦੇ ਵਿੱਚ ਦੋਨੋਂ ਸਾਈਡਾਂ ਨੇ ਲੋਕਾਂ ਦਾ ਹਿੱਤ ਵੀ ਹੋਏਗਾ ਲੋਕਾਂ ਨੂੰ ਜਿਹੜੀਆਂ ਤਕਲੀਫਾਂ ਸੀਗੀਆਂ ਜਾਂ ਜਿੱਥੇ ਗੈਪਸ ਸੀਗੇ ਉਹਨਾਂ ਨੂੰ ਫਿਲ ਕੀਤਾ ਉਹਦੇ ਨਾਲ ਇੱਕ ਖਜ਼ਾਨੇ ਦੇ ਵਿੱਚ ਪੈਸਾ ਜਿਹੜਾ ਭਰਿਆ ਜਾਏਗਾ ਖਜ਼ਾਨਾ ਜਿਹੜਾ ਉਹ ਭਰਿਆ ਜਾਏਗਾ ਇਹ ਦੋਨੋਂ ਚੀਜ਼ਾਂ ਦਾ ਜਿਹੜੇ ਗੈਪਸ ਫਿਲਰ ਹੋਏ ਨੇ ਤੇ ਇੱਦਾਂ ਦੀ ਤਾਂ ਗੱਲਾਂ ਇੰਪਲੀਮੈਂਟ ਹੀ ਨਹੀਂ ਕੀਤੀਆਂ ਗਈਆਂ ਕਹਿੰਦੇ ਕਾਨੂੰਨ ਬਣਾ ਦਿੱਤੇ ਜਾਂਦੇ ਨੇ ਬਾਕੀ ਸਭ ਕੁਝ ਕਰ ਦਿੱਤਾ ਗਿਆ ਪੁਰਾਣੀਆਂ ਸਰਕਾਰਾਂ ਦੇ ਪਰ ਇੰਪਲੀਮੈਂਟੇਸ਼ਨ ਨਹੀਂ ਸੀ ਹੋਈ ਸਾਡੀ ਸਰਕਾਰ ਨੇ ਅੱਜ ਬਿੱਲ ਪਾਸ ਕਰਕੇ ਬਹੁਤ ਇੰਪੋਰਟੈਂਟ ਬਿੱਲ ਸੀਗੇ ਜਿਹੜੇ ਪਾਸ ਕਰਕੇ ਅਸੀਂ ਅੱਜ ਲੋਕਾਂ ਦੇ ਹਿੱਤ ਦੇ ਖਜ਼ਾਨੇ ਨੂੰ ਭਰਨ ਦੀ ਦੋਨੋਂ ਪਾਸੇ ਦਾ ਕੰਮ ਕੀਤਾ ਹੈ ਕੈਮਰਾ ਪਰਸਨ ਸਰਜੀਤ ਦੇ ਨਾਲ ਬਿੰਦੂ ਸਿੰਘ ਚੰਡੀਗੜ੍ਹ ਤੁਸੀਂ ਦੇਖਦੇ ਰਹੋ D5 ਚੈਨਲ ਪੰਜਾਬੀ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਫ਼ਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਖੁੱਲਾਂਗੇ ਅੰਦਰੂਨੀ ਰਾਜ ਬਣਾਂਗੇ ਬੁਲੰਦ ਆਵਾਜ਼ ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਲ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ਧਰੋਹਰ ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਰ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ